उस गुंडिया की वजह करके और पुलिस की गुंडागर्दी करके, क्योंकि ये पुलिस गुंडे पुलिस ने गुंडागर्दी की और चन्नी सरकार ने गुंडागर्दी की। जे तुसी पंजाब नूं बचाना है, पंजाब का माहौल ठीक करना चाहते हो तो इतने गवर्नर राज लगा दो, सीएम नूं और डीजीपी नूं दोनों के परचा दर्ज करके अरैसट कर लेना चाहिए, क्योंकि इन्होंने दोनों की शह से पंजाब का माहौल खराब होया। एक नंबर का झूठा चन्नी पंजाब नूं बेवकूफ बना रहा है, पंजाब नूं गुमराह कर रहा है, और सिर्फ 50 गज की दूरी के उपर वो गुंडे बैठे से और अगे 200 बंदा पुलिस का सी, एक 200 बंदा पुलिस का 50 बंदे नूं परे नहीं सी कर सकता। हिंदुओं के मंदिरों से जाके बेदबी की गई, साडे सिखां दे मक्के दरबार साहब दे बेदबी कराई गई, लुधियाने कोर्ट कंपलैक्स दे विच बम ब्लास्ट कराया गया। देखो शर्म आनी चाहिए इस सरकार नूं, इस सरकार नूं डिसमिस कर देना चाहिए है। साडे बच्चों आईलैट्स दे कोर्स करके बाहर जाने की लोड़ नहीं सी पैनी, जेकर विकास का काम 5 तरीक नूं प्रधानमंत्री जी के द्वारा हो जाता। जो अंदोलन चलिया उस संबंध में प्रधानमंत्री जी माफ़ी मंग चुके ने, सारे किसान भरा मैं भी एक किसान आ सारे संतुष्ट आ, ये सिर्फ कांग्रेस पार्टी के कुछ शरारती अंसरों का काम। नवजोत सिंह सिद्धू बारे मेरे नाल ज़्यादा तुसी लोग जानते हो भी किड्डा वड्डा वो ड्रामेबाज है, उसकी गल की तो कोई रिलायबिलिटी नहीं है, उसकी गल की कोई ऑथेंटिसिटी नहीं है, तो वो तो यूजलैस जी परसनैलिटी है, उसके बारे में कुछ जवाब नहीं देना चाहता। जिहड़ा कांग्रेस का मुख्यमंत्री है ना, एक मच्छर नहीं होंगे जिदा मच्छर वो हो, इस करके वो बारे ना तो उन्होंने पब्लिक लाइट ली लेंदी है। सत श्रीकाल जी, D5 चैनल पंजाबी देख रहे हो तुसी, मैं हाँ कुलबीर राही। प्रधानमंत्री नरेंद्र मोदी का काफिला रोकने के विरोध में आज लुधियाना में जिला भाजपा वालों विरोध प्रदर्शन किया जा रहा है, डीसी जो है मांग पत्र दिता जाएगा। आज तुहानू दिखा रही है तस्वीर, इतने जिहड़ा एक धरना लगाया गया है, रोस धरना जिहड़ा है भारतीय जनता पार्टी लुधियाना वालों जो है इतने डीसी दफ्तर के बाहर जिहड़ा प्रदर्शन किया जा रहा है, ते विरोध किया जा रहा है कि जिहड़ा परसों जिहड़ा है प्रधानमंत्री का जिहड़ा काफिला रोकया गया सी उसके विरोध में जो है विरोध इत्थे किया जा रहा है, ते इस वास्ते कांग्रेस नूं जो है जिम्मेदार दसिया जा रहा है कि कांग्रेस का हाथ ही उसनूं कांग्रेस की चाल दसी जा रही है। बीजेपी आगू जिहड़े ने वो लगातार जिहड़े इत्थे भाषण दे रहे ने, वो कह रहे हैं चरणजीत सिंह चन्नी जिहड़ा है इस लई जिम्मेदार ने। गलबात करांगे जिहड़े भाजपा आगू साडे नाल ने उहनां नाल वी कि की मामला सी। बीपी साहब जिला पंजाब के जिहड़े कोषाध्यक्ष साडे नाल ने गुरदेव सिंह देवी जी, देवी जी कितना देखते हो जिहड़ा विरोध प्रदर्शन अज किया जा रहा है, की मामला जी? मामला है जी कल 5 जनवरी जिहड़ा साडा पंजाब कलंकित होया कुछ गुंडियां की वजह करके और पुलिस की गुंडागर्दी करके, क्योंकि ये पुलिस गुंडे पुलिस ने गुंडागर्दी की और चन्नी सरकार ने गुंडागर्दी की। मैं तो सिर्फ इन्ना कहना चाहना अपनी सेंटर सरकार नू कि ये जल्दी तो जल्दी जिहड़ा इत्थे गवर्नर राज लगाया जाए। जे तुसी पंजाब नू बचाना है, पंजाब का माहौल ठीक करना चाहते हो तो इत्थे गवर्नर राज लगा दिओ और चन्नी सरकार नू चन्नी नू सीएम नू और डीजीपी नू दोनों के परचा दर्ज करके अरैसट कर लेना चाहिए, क्योंकि इन्होंने दोनों की शह से पंजाब का माहौल खराब होया और दोनों ही जिम्मेवार सी जिहड़ा मोदी जी के उपर हमला कराने की साजिश सी, क्योंकि 20 मिनट प्रधानमंत्री एक रोक के रखना जिहड़ा शोभा नहीं दिंदा। ये पंजाब दा उस टाइम चन्नी सरकार कित्थे सी जां डीजीपी कित्थे सी, क्यों रोक के रखिया, किसी हमले का इंतजार कर रहे सी? चन्नी साहब स्पष्टीकरण दे चुके ने कि इस तरह का कोई नहीं सी, असी सारे प्रबंध किए। झूठा एक नंबर का झूठा चन्नी पंजाब नूं बेवकूफ बना रहा है, पंजाब नूं गुमराह कर रहा है, पंजाब नूं बिल्कुल नरक दे पासे धक्कना चाहता है। देवी जी जिहड़े प्रधानमंत्री ने कहा कि मेरी जान नूं खतरा सी, मैं जान बचा के भज्जिया, किहदे कोलों खतरा सी, क्योंकि जिहड़े किसान सी जां जिन्हां ने उन्हां नूं रोकिया सी उहदा काफला 1 किलोमीटर दूर सी, लेकिन बीजेपी के वर्कर उत्थे करीब 1.5 किलोमीटर दूर सी। बिल्कुल गलत गल है जी, मैं मौके से उस टाइम ना सी, ज्यादा तो ज्यादा मेरा ख्याल है 50 गज दूर सी, वध तो वध 50 गज गल कर रहे मैं, 50 गज से दूर सी, क्योंकि मेरी गड्डी उन्होंने बराबर नाल उस टाइम मौके से खड़ी हो गई, जो मोदी जी यू टर्न लै रहे थे मेरी गड्डी उत्थे पहुंच गई, जिहड़ा दूसरे पासे असीं राइट हैंड से दिखा रहे हैं वो असीं उत्थे रुके सी, साडी गड्डी रुकी सी और सिर्फ 50 गज की दूरी के उपर वो गुंडे बैठे से और अगे 200 बंदा पुलिस का सी, दो सौ बंदा पुलिस का 50 बंदे नूं परे नहीं सी कर सकता। तुहानूं लग रहा किसान सी के कोई होर सी? गुंडे सी जी, पंजाब सरकार दे भेजे हुए गुंडे सी, बिल्कुल किसान नहीं सीगे, पंजाब सरकार दे गुंडे सी भेजे हुए और गुंडियां दे करके ही पंजाब का माहौल खराब। 30 किलोमीटर के उपर पाकिस्तान का बार्डर है, क्या एक बार्डर से ले जाके एक प्रधानमंत्री नूं रोकना दसो जायज़?
ਬਿਲਕੁਲ ਇਹ ਬਿਲਕੁਲ ਜਾਇਜ਼ ਨਹੀਂ ਹੈਗਾ। ਔਰ ਇਹ ਪੰਜਾਬ ਦਾ ਨਹੀਂ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਇਹ ਮੋਦੀ ਜੀ ਦੇ ਹਮਲਾ ਕਰਾਉਣਾ ਚਾਹੁੰਦੇ ਸੀ। ਔਰ ਇਹ ਦੋ ਬੰਦੇ ਜ਼ਿੰਮੇਵਾਰ ਨੇ, ਇੱਕ ਚੰਨੀ ਸੀਐਮ ਔਰ ਡੀਜੀਪੀ, ਇਹ ਦੋਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਅਰੈਸਟ ਹੋਣੇ ਚਾਹੀਦੇ ਔਰ ਅਰੈਸਟ ਕਰਕੇ ਇਨਕੁਆਇਰੀ ਕਰਨੀ ਚਾਹੀਦੀ ਹੈ। ਜੀ ਤੁਸੀਂ ਗਵਰਨਰ ਰਾਜ ਦੀ ਗੱਲ ਕਰ ਰਹੇ ਹੋ, ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰ ਰਹੇ ਹੋ, 2009 ਯਾਦ ਹੈ ਤੁਹਾਨੂੰ, 2009 ਵਿੱਚ ਮੁੱਖ ਮੰਤਰੀ ਪ੍ਰਧਾਨ ਮੰਤਰੀ ਜੀ ਦਾ ਮਨਮੋਹਨ ਸਿੰਘ ਜੀ ਗੁਜਰਾਤ ਗਏ ਸੀ, ਮੁੱਖ ਮੰਤਰੀ ਨਰਿੰਦਰ ਮੋਦੀ ਸੀ, ਉਹਨਾਂ ਉੱਤੇ ਚੱਪਲ ਸੁੱਟੀ ਗਈ ਸੀ, ਤਾਂ ਕਿਉਂ ਨਹੀਂ ਮੰਗ ਕੀਤੀ ਗਈ? ਦੇਖੋ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ ਚੱਪਲ ਸੁੱਟ ਦਿੱਤੀ ਤੇ ਉਸ ਟਾਈਮ ਉੱਤੇ ਕਾਰਵਾਈ ਹੋਈ ਹੋਏਗੀ। ਅਸੀਂ ਚਾਹੁੰਦੇ ਹਾਂ ਜਿਹੜੇ ਹੁਣ ਨਹੀਂ ਇਨਕੁਆਇਰੀ ਕਰਕੇ ਜਿਹੜੇ ਜਿਹੜੇ ਲੋਕ ਨੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਕੀ ਚਾਹੁੰਦੇ ਹਾਂ? ਉਸ ਟਾਈਮ ਜੇ ਚੱਪਲ ਸੁੱਟੀ ਗਈ ਤਾਂ ਕਾਰਵਾਈ ਕੀਤੀ ਨਹੀਂ ਹੋਏਗੀ। ਪੰਜਾਬ ਦਾ ਮਾਹੌਲ ਜਿਹੜਾ ਇਸ ਟਾਈਮ ਦੁਬਾਰਾ 84 ਦੇ ਦੌਰ ਦੇ ਵਿੱਚ ਦੁਬਾਰਾ ਜਿਹੜਾ ਚੰਨੀ ਸਾਹਿਬ ਲਿਆਉਣਾ ਚਾਹੁੰਦੇ ਨੇ, ਪੰਜਾਬ ਦੀ ਜਨਤਾ ਸਮਝਦਾਰ ਹੈ, ਪੰਜਾਬ ਦੀ ਜਨਤਾ ਮਾਹੌਲ ਖਰਾਬ ਕਰਨਾ ਨਹੀਂ ਚਾਹੁੰਦੀ। ਇਸ ਕਰਕੇ ਅੱਜ ਸ਼ਾਂਤ ਬੈਠੀਏ, ਇਹਨਾਂ ਵੱਲੋਂ ਕੋਈ ਕਸਰ ਨਹੀਂ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਤੁਹਾਨੂੰ ਕੁੱਲ ਮਿਲਾ ਕੇ ਲੱਗ ਰਿਹਾ ਕਿ ਜਿਹੜਾ ਕਾਂਗਰਸ ਦਾ ਹੱਥ ਸੀ ਇਸ ਦੇ ਪਿੱਛੇ? 100% DGP ਪੰਜਾਬ ਔਰ ਚੰਨੀ CM ਪੰਜਾਬ ਦੋਨਾਂ ਦਾ ਹੱਥ ਹੈ, ਦੋਨਾਂ ਤੋਂ ਹੀ ਇਨਕੁਆਇਰੀ ਹੋਣੀ ਚਾਹੀਦੀ ਹੈ। ਬਿਲਕੁਲ, ਜੋ ਹੈ ਬੀਜੇਪੀ ਦੇ ਆਗੂ ਜਿਹੜੇ ਨੇ ਉਹ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਜੋ ਕਾਂਗਰਸ ਦਾ ਹੱਥ ਹੈ ਦੇ ਪਿੱਛੇ ਦੱਸ ਰਹੇ ਨੇ ਤੇ ਮੰਗ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੂੰ ਜੋ ਹੈ ਸੀਟ ਤੋਂ ਲਾਇਆ ਜਾਵੇ ਤੇ ਨਾਲ ਗਵਰਨਰ ਰਾਜ ਦੀ ਮੰਗ ਵੀ ਕਰ ਰਹੇ ਨੇ। ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਬੀਜੇਪੀ ਦੇ ਹੋਰ ਵੀ ਆਗੂ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਕੱਲ ਉਹ ਪਰਸੋਂ ਉਹ ਵੀ ਰੈਲੀ ਵਿੱਚ ਸੀ। ਸਰ ਕੀ ਕਹਿਣਾ ਚਾਹੋਗੇ, ਕਿੱਦਾਂ ਦੇਖ ਰਹੇ ਹੋ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਉੱਥੇ ਤੁਸੀਂ ਦੇਖਿਆ ਮੌਕੇ ਤੇ, ਕੀ ਮਤਲਬ ਗੱਲ ਕੀ ਕੀਤਾ ਲੱਗੇ? ਦੇਸ਼ ਦਾ ਨਾਂ 5 January 2022 ਨੂੰ ਕਲੰਕਿਤ ਕੀਤਾ ਗਿਆ ਹਿੰਦੁਸਤਾਨ ਚ ਨਹੀਂ, ਪੰਜਾਬ ਚ ਨਹੀਂ, ਸਾਰੇ ਵਿਸ਼ਵ ਭਰ ਚ, ਜਿੱਥੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਜਿਸ ਸਟੇਟ ਦੇ ਵਿੱਚ ਸੇਫ ਨਹੀਂ ਹੈ, ਉਸ ਸਟੇਟ ਚ ਹਿੰਦੂ ਮੁਸਲਮਾਨ ਸਿੱਖ ਈਸਾਈ ਸੇਫ ਕਿੱਦਾਂ ਹੋਏਗਾ? ਹਿੰਦੂਆਂ ਦੇ ਮੰਦਿਰਾਂ ਚ ਜਾ ਕੇ ਬੇਅਦਬੀ ਕੀਤੀ ਗਈ, ਸਾਡੇ ਸਿੱਖਾਂ ਦੇ ਮੱਕੇ ਦਰਬਾਰ ਸਾਹਿਬ ਦੇ ਬੇਅਦਬੀ ਕਰਾਈ ਗਈ, ਲੁਧਿਆਣੇ ਕੋਰਟ ਕੰਪਲੈਕਸ ਦੇ ਵਿੱਚ ਬੰਬ ਬਲਾਸਟ ਕਰਾਇਆ ਗਿਆ, ਉਸ ਤੋਂ ਹੱਦ ਹੋ ਗਈ ਯਾਰ। ਤੁਸੀਂ ਇਸ ਤੇ ਵੀ ਨਹੀਂ ਰੁਕੇ, ਤੁਸੀਂ ਸਾਡੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਤੇ ਵੀ ਸੇਂਦ ਲਾਤੀ। ਦੇਖੋ ਸ਼ਰਮ ਆਣੀ ਚਾਹੀਦੀ ਹੈ ਇਸ ਸਰਕਾਰ ਨੂੰ, ਇਸ ਸਰਕਾਰ ਨੂੰ ਡਿਸਮਿਸ ਕਰ ਦੇਣਾ ਚਾਹੀਦਾ ਹੈਗਾ, ਚਾਹੇ ਉਹ ਸੁਪਰੀਮ ਕੋਰਟ ਨੇ ਅੱਜ ਜਿਹੜੀ ਹੈ ਇਹਦੇ ਸੰਗਿਆਨ ਲਿਆ ਹੈਗਾ। ਮੈਨੂੰ ਲੱਗਦਾ ਕਿ ਪੂਰੇ ਦਾ ਪੂਰਾ ਸੰਗਿਆਨ ਲੈ ਕੇ ਇਸ ਸਰਕਾਰ ਨੂੰ ਡਿਸਮਿਸ ਕਰਕੇ ਤੇ ਇਹਨਾਂ ਦੇ ਖਿਲਾਫ ਇੱਕ ਜਿਹੜੀ ਹੈ ਲੀਗਲ ਕਾਰਵਾਈ, ਕਾਨੂੰਨੀ ਪਰਚਾ ਦਰਜ ਦੇਣਾ ਚਾਹੀਦਾ ਹੈਗਾ, ਤੇ ਚੰਨੀ ਹੋਵੇ ਚਾਹੇ ਇਹਨਾਂ ਦਾ ਗ੍ਰਹਿ ਮੰਤਰੀ ਹੋਵੇ ਚਾਹੇ DGP ਹੋਵੇ, ਇਹਨਾਂ ਨੂੰ ਅੰਦਰ ਦੇ ਕੇ ਇੱਕ ਮਿਸਾਲ ਪੈਦਾ ਕਰੋ ਕਿ ਤਾਂ ਕਿ ਕੋਈ ਵੀ ਸਟੇਟ ਜਿੱਥੇ ਵਿਪਕਸ਼ ਦੀਆਂ ਸਰਕਾਰਾਂ ਹੋਣ ਨੇ ਉਹ ਇੱਦਾਂ ਦੀ ਗੁਸਤਾਖੀ ਨਾ ਕਰ ਸਕੇ ਤੇ ਦੇਸ਼ ਦਾ ਨਾਂ ਕਲੰਕਿਤ ਨਾ ਕਰੇ। ਆਹ ਜਿਹੜਾ ਧਰਨਾ ਹੈਗਾ ਆਹ ਸ਼ੋਅ ਕਰਦਾ ਕਿ ਪੰਜਾਬ ਦਾ ਨਾਗਰਿਕ, ਇੱਕ ਇੱਕ ਨਾਗਰਿਕ ਜਿਹੜਾ ਹੈ ਉਹ ਜਾਗਿਆ ਹੋਇਆ, ਉਹ ਆ ਬਰਦਾਸ਼ਤ ਨਹੀਂ ਕਰੇਗਾ, ਉਹ ਅਗਲੀ ਵਾਰੀ ਬੀਜੇਪੀ ਦੀ ਸਰਕਾਰ ਲੈ ਕੇ ਇਹਨਾਂ ਨੂੰ ਜਵਾਬ ਦੇਵੇਗਾ, ਤਾਂ ਕਿ ਪਤਾ ਲੱਗੇ ਕਿ ਮੋਦੀ ਸਾਹਿਬ ਦਾ ਜਿਹੜਾ ਤੁਸੀਂ ਜਿਹੜਾ ਇਨਸਲਟ ਕਰਨੀ ਹੈ ਉਹਦਾ ਨਤੀਜਾ ਕੀ ਹੁੰਦਾ। ਜੋ ਹੈ ਆਗੂ ਲਗਾਤਾਰ ਮੰਗ ਕਰਾਂਗੇ DGP ਨੂੰ, DGP ਹੋਵੇ, ਮੁੱਖ ਮੰਤਰੀ ਹੋਣ ਜਾਂ ਗ੍ਰਹਿ ਮੰਤਰੀ ਹੋਵੇ, ਉਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਚਾਹੀਦੀ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਵੀ ਆਗੂ ਨੇ ਥੋੜ੍ਹੀ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਈਏ, ਵੱਡਾ ਜਿਹੜਾ ਇੱਥੇ ਜਿਹੜਾ ਇੱਕ ਧਰਨਾ ਲਗਾਇਆ ਗਿਆ, ਹਾਲਾਂਕਿ ਓਨੀ ਵੱਡੀ ਗਿਣਤੀ ਵਿੱਚ ਬੀਜੇਪੀ ਦੇ ਵਰਕਰ ਇੱਥੇ ਨਜ਼ਰ ਨਹੀਂ ਆ ਰਹੇ ਜਿੰਨੀ ਵਿੱਚ ਹੋਣੀ ਚਾਹੀਦੀ ਸੀ, ਲੇਕਿਨ ਫਿਰ ਵੀ ਹੋਰ ਭਾਜਪਾ ਆਗੂ ਸਾਡੇ ਨਾਲ ਨੇ, ਵਿਕਰਮਜੀਤ ਸਿੰਘ ਐਡਵੋਕੇਟ, ਐਡਵੋਕੇਟ ਸਾਹਿਬ ਨਾਲ ਗੱਲ ਕਰਾਂਗੇ। ਜੀ ਕਿੱਦਾਂ ਦੇਖ ਰਹੇ ਹੋ ਕਿ ਇਸ ਜਿਹੜੀ ਘਟਨਾ ਹੋਈ ਹੈ, ਕਿੱਦਾਂ ਦੇਖ ਰਹੇ ਹੋ ਤੁਸੀਂ ਅੱਜ ਧਰਨੇ ਤੇ ਆਏ ਹੋ? ਬੜੀ ਮੰਦਭਾਗੀ ਘਟਨਾ ਸੀ, ਜਿਸ ਘਟਨਾ ਦੇ ਕਾਰਨ ਅੱਜ ਪੰਜਾਬ ਨੂੰ ਜਿਹੜਾ ਅਰਬਾਂ ਕਰੋੜਾਂ ਰੁਪਏ ਦੇ ਵਿਕਾਸ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਰਾਸ਼ੀ ਮੁਹੱਈਆ ਕਰਾਉਣੀ ਸੀ, 3-3 ਹਸਪਤਾਲਾਂ ਦਾ ਨੀਂਹ ਪੱਥਰ ਰੱਖਿਆ ਜਾਣਾ ਸੀ, ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਰੱਖੇ ਜਾਣੇ ਸੀ, ਸਾਡੇ ਬੱਚਿਆਂ ਨੂੰ ਉੱਚ ਪੱਧਰੀ ਦੀ ਸਿੱਖਿਆ ਮਿਲਣੀ ਸੀ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਸਾਧਨ ਮਿਲਣੇ ਸੀ, ਸਾਡੇ ਬੱਚਿਆਂ ਨੂੰ ਆਈਲੈਟਸ ਦੇ ਕੋਰਸ ਕਰਕੇ ਬਾਹਰ ਜਾਣ ਦੀ ਲੋੜ ਨਹੀਂ ਸੀ ਪੈਣੀ ਜੇਕਰ ਇਹ ਵਿਕਾਸ ਦਾ ਕੰਮ 5 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਦੇ ਦੁਆਰਾ ਹੋ ਜਾਂਦਾ। ਪਰ ਇਸ ਨੂੰ ਰੋਕਣ ਵਾਸਤੇ ਸਭ ਤੋਂ ਵੱਡੀ ਸਾਜਿਸ਼ ਰਚੀ ਹੋਈ ਸੀ ਕਾਂਗਰਸ ਦੇ ਅਹੁਦੇਦਾਰਾਂ ਨੇ, ਜਿਨ੍ਹਾਂ ਨੇ ਇਹ ਆਪਣੇ ਕਾਂਗਰਸ ਦੇ ਖੁਦ ਦੇ ਵਰਕਰਾਂ ਦੇ ਕੋਲੋਂ ਅਜਿਹੀ ਵਿਰੋਧਤਾ ਕਰਵਾਈ ਜਿਸ ਨਾਲ ਉਸ ਦਿਨ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਜੀ ਪਹੁੰਚ ਨਹੀਂ ਸਕੇ। ਅੱਜ ਨੁਕਸਾਨ ਕਿਸ ਨੂੰ ਹੋਇਆ? ਨੁਕਸਾਨ ਪੰਜਾਬ ਨੂੰ ਹੋਇਆ, ਅੱਜ ਨੁਕਸਾਨ ਪੰਜਾਬ ਦੇ ਪੜ੍ਹੇ ਲਿਖੇ ਬੇਰੁਜ਼ਗਾਰਾਂ ਨੂੰ ਹੋਇਆ, ਅੱਜ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋਇਆ, ਇੰਡਸਟਰੀਅਲਿਸਟ ਨੂੰ ਨੁਕਸਾਨ ਹੋਇਆ, ਟ੍ਰੇਡਰਸ ਨੂੰ ਨੁਕਸਾਨ ਹੋਇਆ। ਕਹਿਣ ਦਾ ਭਾਵ ਪੰਜਾਬ ਦੇ ਹਰੇਕ ਵਰਗ ਨੂੰ ਉਸ ਚੀਜ਼ ਦਾ ਨੁਕਸਾਨ ਹੋਇਆ ਜਿਹਦੇ ਜ਼ਿੰਮੇਵਾਰ ਨੇ ਕਾਂਗਰਸ ਪਾਰਟੀ ਦੇ ਖਾਸ ਤੌਰ 'ਤੇ ਅਹੁਦੇਦਾਰ, MLA, ਮਿਨਿਸਟਰ, ਚੀਫ ਮਿਨਿਸਟਰ।
ਇਹ ਸਾਰੇ ਹੀ ਲੋਕ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਦੁਖੀ ਨੇ। ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਭਵਿੱਖ ਦੇ ਵਿੱਚ ਬਿਲਕੁਲ ਮੂੰਹ ਨਹੀਂ ਲਾਉਣਗੇ ਜਿਨ੍ਹਾਂ ਨੇ ਅੱਜ ਪੰਜਾਬ ਦਾ ਅਕਸ਼ ਵਿਗਾੜਿਆ। ਸਿੱਧੂ ਸਾਹਿਬ, ਤੁਸੀਂ ਕਾਂਗਰਸ ਤੇ ਸਿੱਧਾ ਸਿੱਧਾ ਨਿਸ਼ਾਨਾ ਲਗਾ ਰਹੇ ਹੋ ਕਿ ਕਾਂਗਰਸ ਵੱਲੋਂ ਇਹ ਕਰਾਇਆ ਗਿਆ, ਤੁਹਾਨੂੰ ਕੀ ਲੱਗਦਾ ਕਾਂਗਰਸ ਨੂੰ ਇਹ ਕਰਾ ਕੇ ਕੀ ਫਾਇਦਾ ਹੋਣਾ ਸੀ? ਬਿਲਕੁਲ, ਇਹ ਇੱਕ ਰਾਜਨੀਤਿਕ ਪ੍ਰੇਰਿਤ ਮਾਹੌਲ ਸੀ, ਕਿਉਂਕਿ ਪ੍ਰਧਾਨ ਮੰਤਰੀ ਜੀ ਨੀਂਹ ਪੱਥਰ ਰੱਖ ਕੇ ਜਾਂਦੇ, ਪੰਜਾਬ ਨੂੰ ਅਰਬਾਂ ਰੁਪਏ ਦੇ ਕੇ ਜਾਂਦੇ, ਤੇ ਪ੍ਰਧਾਨ ਮੰਤਰੀ ਜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦੇ ਵਿੱਚ ਵਿਕਾਸ ਕਰਵਾਉਣ ਦੀ ਇੱਕ ਪ੍ਰਥਾ ਆ ਉਹ ਸਾਬਤ ਹੁੰਦੀ, ਤੇ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬੀਜੇਪੀ ਨੂੰ ਵੋਟਾਂ ਪਾਉਣ ਦਾ ਮਨ ਬਣਾਇਆ ਹੋਇਆ, ਜਿਸ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪੂਰਨ ਬਹੁਮਤ ਲੈ ਕੇ ਆਉਂਦੀ। ਇਹ ਰਾਜਨੀਤੀ ਤੋਂ ਪ੍ਰੇਰਿਤ ਇਹਨਾਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਇਹ ਸਾਰਾ ਕੁਛ ਕਰਵਾਇਆ ਤਾਂ ਕਿ ਇਸ ਨੂੰ ਕਿਸੇ ਤਰ੍ਹਾਂ ਰੋਕਿਆ ਜਾਵੇ, ਪਰ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਭ੍ਰਿਸ਼ਟਾਚਾਰ ਤੇ ਇਨਸਾਫ਼ ਪਸੰਦ ਸਰਕਾਰਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੁੰਦਾ। ਚੰਨੀ ਜੀ, ਤੁਹਾਨੂੰ ਸਮਝਣਾ ਚਾਹੀਦਾ ਤੁਹਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਲਿਬੜੀ ਹੋਈ ਆ, ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਸਰਕਾਰ ਦਿੰਦੀ ਆ ਜਿਨ੍ਹਾਂ ਨੇ ਕੇਂਦਰ ਦੇ ਵਿੱਚ ਕਦੇ ਵੀ ਨਾ ਕੋਈ ਸਕੈਮ ਹੋਇਆ ਨਾ ਕੋਈ ਕਰਪਸ਼ਨ ਦੇ ਐਲੀਗੇਸ਼ਨ ਲੱਗੇ, ਔਰ ਤੁਹਾਡੀ ਸਰਕਾਰ ਕਦੇ ਕੇਂਦਰ ਦੇ ਵਿੱਚ ਕਾਂਗਰਸ ਪਾਰਟੀ ਦੀ ਕਦੇ ਵੀ ਇੱਕ ਦਿਨ ਬਚੀ ਨਹੀਂ ਜਿੱਦਣ ਸਕੈਮ ਦਾ ਨਾਮ ਨਾ ਹੋਇਆ ਹੋਵੇ। ਜਿਹੜੇ ਜਿਨ੍ਹਾਂ ਨੇ ਕਾਫਲਾ ਰੋਕਿਆ ਉਹ ਕਿਸਾਨ ਸੀ ਕਿ ਕਾਂਗਰਸ ਸੀ? ਮੈਨੂੰ ਨਹੀਂ ਲੱਗਦਾ ਉਹ ਕਿਸਾਨ ਸੀ, ਕਿਉਂਕਿ ਉਹਨਾਂ ਦੇ ਵਿੱਚ ਕੋਈ ਵੀ ਕਿਸਾਨ ਨਹੀਂ ਦਿਸਿਆ। ਕਿਸਾਨਾਂ ਦੇ ਮਸਲੇ ਸਾਰੇ ਪ੍ਰਧਾਨ ਮੰਤਰੀ ਜੀ ਹੱਲ ਕਰ ਚੁੱਕੇ ਨੇ, ਔਰ ਜੋ ਅੰਦੋਲਨ ਚੱਲਿਆ ਉਹਦੇ ਸੰਬੰਧ ਵਿੱਚ ਪ੍ਰਧਾਨ ਮੰਤਰੀ ਜੀ ਮਾਫ਼ੀ ਮੰਗ ਚੁੱਕੇ ਨੇ। ਸਾਰੇ ਕਿਸਾਨ ਭਰਾ, ਮੈਂ ਵੀ ਇੱਕ ਕਿਸਾਨ ਆ, ਸਾਰੇ ਸੰਤੁਸ਼ਟ ਆ। ਇਹ ਸਿਰਫ ਕਾਂਗਰਸ ਪਾਰਟੀ ਦੇ ਕੁਛ ਸ਼ਰਾਰਤੀ ਅੰਸਰਾਂ ਦਾ ਕੰਮ ਸੀ। ਬਿਲਕੁਲ, ਜੋ ਹੈ ਜਿਹੜੇ ਬੀਜੇਪੀ ਦੇ ਆਗੂ ਨੇ ਉਹਨਾਂ ਦਾ ਕਹਿਣਾ ਕਿ ਸ਼ਰਾਰਤੀ ਅੰਸਰ ਜਿਹੜੇ ਕਾਂਗਰਸ ਦੇ ਨੇ ਉਹਨਾਂ ਵੱਲੋਂ ਇਹ ਸਭ ਕੁਛ ਕਰਾਇਆ ਗਿਆ ਸੀ, ਜਿਹੜਾ ਕਾਫਲਾ ਜਿਹੜਾ ਪ੍ਰਧਾਨ ਮੰਤਰੀ ਮੋਦੀ ਦਾ ਰੋਕਿਆ ਗਿਆ ਸੀ। ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ ਕਿ ਉਹਨਾਂ ਵਿੱਚ ਕਿੰਨਾ ਕੁ ਰੋਸ਼ ਹੈ, ਤੇ ਦੇਖ ਰਹੇ ਹੋ ਤੁਸੀਂ ਇਸ ਤੇ ਜਿਹੜਾ ਹੈ ਰੋਸ ਧਰਨਾ ਜਿਹੜਾ ਹੈ ਲਗਾਤਾਰ ਇੱਥੇ ਜਾਰੀ ਹੈ, ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਏਗਾ। ਭਾਜਪਾ ਦੇ ਸੀਨੀਅਰ ਆਗੂ ਪ੍ਰਵੀਨ ਬਾਂਸਲ ਜੀ ਸਾਡੇ ਨਾਲ ਗੱਲਬਾਤ ਕਰਦੇ। ਬਾਂਸਲ ਸਾਹਿਬ, ਕੱਲ ਤੁਸੀਂ ਪਰਸੋਂ ਵੀ ਰੈਲੀ ਚ ਗਏ ਸੀ, ਕੀ ਕਿਹੋ ਜਿਹਾ ਹਾਲਾਤ ਸੀ ਉੱਥੇ, ਕੀ ਕਿਸ ਦਾ ਤੁਸੀਂ ਦੋਸ਼ ਮੰਨ ਰਹੇ ਹੋ? ਦੇਖੋ, ਜੋ ਪਰਸੋਂ ਦੇ ਹਾਲਾਤ ਸੀ, ਮੈਂ ਤਾਂ ਆਪਣੀ ਅੱਖਾਂ ਨਾਲ ਦੇਖਿਆ ਤੇ ਆਪਣੇ ਸਰੀਰ ਤੇ ਝੱਲਿਆ। ਜਿਹੜਾ ਉਹ ਜਿੱਥੇ ਧਰਨਾ ਉਹਨਾਂ ਨੇ ਲਾਇਆ, ਜਿਹੜੀ ਬੱਸ ਰੋਕੀ ਸੀ, ਸਭ ਤੋਂ ਅੱਗੇ ਮੇਰੀ ਬੱਸ ਸੀਗੀ, ਮੈਂ ਸਭ ਤੋਂ ਮੂਹਰੇ ਬੈਠਾ ਸੀ, ਤੇ ਬਿਲਕੁਲ ਗੁੰਡਾਗਰਦੀ ਦਾ ਨੰਗਾ ਨਾਚ ਸੀ। ਦੇਖੋ, ਪਰਸੋਂ ਆਦਰਣੀਯ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੁਰੱਖਿਆ ਨੂੰ ਲੈ ਕੇ ਜੋ ਖਿਲਵਾੜ ਹੋਇਆ, ਜੋ ਉਹਨਾਂ ਦੀ ਜ਼ਿੰਦਗੀ ਨੂੰ ਰਿਸਕ ਪਿਆ ਕਾਂਗਰਸ ਦੀ ਨਲਾਇਕੀ ਕਰਕੇ, ਉਹ ਬੜੀ ਦੁਖਦਾਈ ਘਟਨਾ। ਅੱਜ ਇਕੱਲੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨਹੀਂ, ਸਾਰੀਆਂ ਪਾਰਟੀਆਂ ਦੇ ਕਾਰਜਕਰਤਾ, ਉਹ ਪੂਰੇ ਹਿੰਦੁਸਤਾਨ 'ਚ, ਆਮ ਆਦਮੀ 'ਚ ਵੀ ਇਸ ਕਾਂਗਰਸ ਦੀਆਂ ਨੀਤੀ ਜੋ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ ਹੋਈ ਹੈ, ਜੋ ਕਮੀ ਰਹੀ ਹੈ ਉਹਦੇ ਪ੍ਰਤੀ ਰੋਸ ਹੈ। ਕਿੱਦਾਂ ਦੇਖਦੇ ਹੋ, ਕੀ ਮੰਗ ਕਰ ਰਹੇ ਹੋ ਤੁਸੀਂ ਅੱਜ? ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਇਓ, ਮੰਗ ਕੀ ਕਰਨੀ ਹੁਣ? ਦੇਖੋ, ਅਸੀਂ ਮੰਗ ਕਰਦੇ ਹਾਂ ਵੀ ਚੰਨੀ ਸਰਕਾਰ ਅਸਤੀਫਾ ਦੇਵੇ। ਉਹਨਾਂ ਨੇ ਦੇਸ਼ ਦੇ ਨਾਲ ਖਿਲਵਾੜ ਕੀਤਾ, ਔਰ ਇੱਕ SSP ਤੇ ਕਾਰਵਾਈ ਕਰਕੇ ਆਈ ਵਾਸ਼ ਕਰ ਰਹੇ ਹਾਂ। ਸੋ ਅੱਜ ਤੱਕ ਕਾਂਗਰਸ ਨੇ ਦੇਸ਼ ਦੀ ਜਨਤਾ ਨਾਲ ਤੇ ਦੇਸ਼ ਦੇ ਨਾਲ ਖਿਲਵਾੜ ਹੀ ਕੀਤਾ, ਤੇ ਹੁਣ ਵੀ ਉਹਨਾਂ ਦੀ ਇਹੀ ਨੀਤੀਆਂ, ਉਹਦੇ ਕਰਕੇ ਅੱਜ ਕਾਂਗਰਸ ਦਾ ਸਫਾਈ ਹੋ ਗਿਆ ਸਾਰਾ ਇੰਡੀਆ। ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਡਰਾਮਾ ਕਰ ਰਹੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਉਹਨਾਂ ਨੇ ਜਾਣਬੁੱਝ ਕੇ ਇਹੋ ਜਿਹਾ ਹਾਲਾਤ ਬਣਾਏ ਸੀ। ਨਵਜੋਤ ਸਿੰਘ ਸਿੱਧੂ ਬਾਰੇ ਮੇਰੇ ਨਾਲ ਜ਼ਿਆਦਾ ਤੁਸੀਂ ਲੋਕ ਜਾਣਦੇ ਹੋ ਵੀ ਕਿੱਡਾ ਵੱਡਾ ਉਹ ਡਰਾਮੇਬਾਜ਼ ਹੈ, ਉਹਦੀ ਗੱਲ ਦੀ ਤਾਂ ਕੋਈ ਰਿਲਾਇਬਿਲਟੀ ਨਹੀਂ ਹੈ, ਉਹਦੀ ਗੱਲ ਦੀ ਕੋਈ ਅਥੈਂਟਿਸਿਟੀ ਨਹੀਂ ਹੈ, ਤੇ ਉਹ ਤਾਂ ਯੂਜ਼ਲੈਸ ਜੀ ਪਰਸਨੈਲਿਟੀ ਹੈ, ਉਹਦੇ ਬਾਰੇ ਮੈਂ ਕੁਛ ਜਵਾਬ ਨਹੀਂ ਦੇਣਾ ਚਾਹੁੰਦਾ। ਬਿਲਕੁਲ, ਜੋ ਹੈ ਜਿਹੜੇ ਬੀਜੇਪੀ ਵਿੱਚ ਰੋਸ਼ ਇਸ ਗੱਲ ਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਪਮਾਨ ਕਹਿ ਰਹੇ ਨੇ ਕਿ ਉਹਨਾਂ ਦਾ ਅਪਮਾਨ ਹੋਇਆ ਬਹੁਤ ਵੱਡਾ, ਕਾਂਗਰਸ ਵੱਲੋਂ ਜੋ ਹੈ ਸ਼ਡਯੰਤਰ ਕਰਕੇ ਜੋ ਹੈ ਉਹਨਾਂ ਦੇ ਕਾਫਲੇ ਨੂੰ ਰੋਕਿਆ ਗਿਆ ਸੀ। ਰੋਸ਼ ਤੁਸੀਂ ਦੇਖ ਰਹੇ ਹੋ, ਰੋਸ਼ ਰੈਲੀ ਇੱਥੇ, ਰੋਸ਼ ਧਰਨਾ ਜਿਹੜਾ ਲਗਾਇਆ ਗਿਆ ਬੀਜੇਪੀ ਵੱਲੋਂ, ਤੇ ਲਗਾਤਾਰ ਵਕਤਾ ਜਿਹੜੇ ਨੇ ਕਾਂਗਰਸ ਦੀ ਨਿੰਦਾ ਕਰ ਰਹੇ ਨੇ, ਕਾਂਗਰਸ ਨੂੰ ਇਸ ਚੀਜ਼ ਲਈ ਜ਼ਿੰਮੇਦਾਰ ਦੱਸ ਰਹੇ ਨੇ। ਰੋਸ ਮਾਰਚ DC ਦਫ਼ਤਰ ਵੱਲ ਵੱਧ ਰਿਹਾ ਹੈ। DC ਦਫ਼ਤਰ ਵੱਲ ਕੂਚ ਕਰ ਰਹੇ ਨੇ। DC ਦਫ਼ਤਰ ਦੇਖ ਸਕਦੇ ਹੋ ਕਿ ਜੋ ਹੈ ਪੁਲਿਸ ਪਾਰਟੀ ਦੇ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
बीजेपी के वर्कर जिहड़े ने वो इत्थे पुजे ने मंग पत्र देना, लेकिन उन्होंने पुलिस फोर्स वालों रोकया जा रहा है। नारेबाजी की जा रही है। प्रबंध जिहड़े किए गए ने पुलिस फोर्स वालों उन्होंने उत्थे रोक दिता गया है, लेकिन उन्होंने वालों रोस प्रदर्शन जारी है। प्रदर्शन जिहड़ा है बीजेपी वालों किया जा रहा है, मांग पत्र देने आए थी डीसी नूं, लेकिन उन्होंने दफ्तर तो पहले ही बाहर जिहड़ा है रोक लिता गया है। डीजीपी नूं बर्खास्त करन दी मांग कर रहे ने भाजपा के आगू ते वर्कर। अधिकारी जिहड़े ने वो मांग पत्र लैन लई आए ने, गलबात की जा रही है। वर्कर जिहड़े ने आगू जिहड़े ने बीजेपी के उन्हां नाल गलबात कर रहे ने। डीसी साहब नहीं आए तो वो मांग पत्र देने तो गुरेज कर रहे हैं कि असी मांग पत्र नहीं दांगे, उन्होंने दांगे। धरना लगा के फिर डीसी दफ्तर के बाहर जिहड़े ने आगू की कहना उन्होंने गलबात करने की कोशिश करांगे। तस्वीर तुम्हें दिखा रहे हैं बीजेपी के आगू जिहड़े ने वो थले बैठ गए ने डीसी दफ्तर के बाहर, धरना लगा के एक बार फिर बैठ गए ने। की कहना उन्होंने गलबात करेंगे कि बीजेपी का जिहड़े आगू ने धरना लगा के बैठे ने डीसी दफ्तर के बाद। जिला प्रधान पुष्पेंद्र सिंगल साढ़े नाल ने। सिंगल साहब तुसीं टाइम लैके आए थे इत्थे डीसी साहब नूं देना सी मंग पत्र, लेकिन वो इत्थे है नहीं, तुसीं धरना लाके बैठे हो, किदां देख रहे हो? ये पंजाब गौरमेंट की बेशर्म इंतहाई बेशर्मी का नमूना है। अगे असी आने मेमोरेंडम दे के जाने, लेकिन जिस तरह पंजाब के मुख्यमंत्री ने 5 तरीक सिक्योरिटी नहीं लाई प्रधानमंत्री दे, वो डरते ने कि ना कि, लेकिन जो सा धरना असी जो टाइम लैके आए राती भी लिता सवेरे भी लिता, वो बाद भी गंभीर नहीं हैगी पूरा, चाहे प्रधानमंत्री है चाहे प्रशासन है चाहे डी जी, गंभीर नहीं है। तो इन्हों गंभीर होना चाहिए। पंजाब का वातावरण कांग्रेस बिगाड़ना चाहती है। अगर साडा मेमोरेंडम डीसी साहब नहीं लैंगे तो असं बैठा की मांग की है तुसी मांग पत्र मांग की? असी मांग करते हैं डीजीपी पंजाब और गृह मंत्री बर्खास्त करो, ये साडी मांग है। राष्ट्रपति जी मूहरे मुख्यमंत्री से लगातार निशाने साधे जा रहे हैं, कांग्रेस नूं तुहाडे वल्लों किधरे ना किधरे जिम्मेदार दसे जा रहा है, लगता कि कांग्रेस ही जिम्मेदार है? जिहड़ा कांग्रेस का मुख्यमंत्री है ना, एक मस्खरे नहीं होंदे जिहदा मस्खर वो होया, इस करके उहदे बारे ना तो उन्होंने पब्लिक लाइटली लैंदी है, लोग सीटियां मार के गल करते चन्नी बोलता, इस करके वो गंभीर है ही नहीं। वो तो टोका है दिल्ली का। सिद्धू पूछ लो उसके बारे की कहता, इस करके वो बारे मैं ज्यादा नहीं कहना, लेकिन ये सारी मिली भगत है। ये जान करके पहला उसे सिक्योरिटी नहीं लाई, अब सा मेमोरेंडम लैन वास्ते मना किया डी साहब, लेकिन असं इतने बैठे डट के बैठे डीसी का विद ड्यू रिस्पैक्ट एक शब्द मिल के ना नहीं जाते, ब्याह तो बाद अपने घर आते होंगे ना जी। वो जेकर डीसी साहब नहीं आते तो तुहाडा धरना इत्थे जारी रहे जो है आगू कह रहे हैं, क्योंकि डीसी साहब ना उन्होंने गलबात हो गई थी, उन्होंने कहा कि मांग पत्र लैन वास्ते डीसी साहब खुद इत्थे मौजूद होंगे, लेकिन काफ़ी समय इन्हों इतने बैठे हो गया, लेकिन डीसी साहब इतने नहीं आए। तो इन्हों का जिहड़ा जिला प्रधान जिहड़े ने पुष्पेंद्र सिंगल, उन्हों का कहना है कि अगर डीसी साहब इतने मांग पत्र नहीं लैन आते तो उन्हों का धरना जिहड़ा है डीसी दफ्तर के गेट के सामने इसी तरह जारी रहेगा। तुसीं देख सकते हो कि बीजेपी के आगू जो है डीसी नूं मंग पत्र दे के आए हैं, तो उन्होंने जो मंगा कीतियां ने वो कितों तक पूरिया होंदियां या नहीं होंदियां, ये आने वाला समय दसेगा। कैमरामैन जसविंदर सिंह दे नाल कुलवीर राही, D5 चैनल पंजाबी लुधियाना। D5 चैनल पंजाबी हुणे सबसक्राइब करो, बैल आइकन ते क्लिक करो। की हुंदी है जमाबंदी, किवें बनदी है वसीयत, जमीन जायदाद के हर मसले ते करांगे चर्चा। देखना ना भुलना साडा खास प्रोग्राम नायब तहसीलदार.com कानून जायदाद का।